अच्छा कोई नहीं, इनू तो मैं दनिया पता है नहीं, तू मेरे कुड़ी नु कटा के रखता है, कुड़ी नु कटा के रखता तो की गल हो गई, तू इनू कुट्टी सगा कुड़ी नु तने शर्म नहीं आउंदी तैनू, रख लो फिर कम वाली, हुण तो मेनू लेके आंदा है ना, तेरे बाली च पानी लगे तेरे हुण दो मरू मैं, इधर आ तू की हो गया बे, तू इनू कुट्टी जाना गलाब कहिंदी टूट गया रिश्ता भी मुंडे आप ही ना कर गए। अच्छा तो बहुत खुशी की गल है यार, तो बहुत वधिया गल हुई, तो फिर हुण इधरली स्कीम तैनूं मैं दसदा, उधरली तो तू ठीक करती, हाँ जी हुण इधरली स्कीम तैनूं मैं दसदा, हाँ जी हाँ जी दसो, हुण जल्दी तो जल्दी तलाक लैणा ना, तां घरे कलेश ही रखी झगड़ा हरेक गल ते, बापू जी जाणदा ना तां लवे कलेश तां मैं बथेरा लड़दा, मम्मी नूं भी कह दिंदा भी तूं कम करा लिया कर, उह जाऊगी जदों कलेश पाएगा आपे उह करूगी, चल बापू जी तुसीं इन्ना दसदा ना प्रीतो कपड़े धोन वाले पेने दे मेरे, कल मैं ड्यूटी ते जाना, केड़ी तो दे नाल मैं कपड़े क्यों धोवा, ना होर कौन धोऊगा इत्थे आके, मैं कपड़े धोने आई पहली गल, ते दूजी गल मैनूं धोने नहीं आउंदे, ना चौरे बिल्ली पड़न नूं लियांदी है तू, चुप चाप कपड़े धो दे, नहीं मेथों बुरा कोई नहीं, सीधी जी गल है मेथों कोई कपड़े नहीं धोते जाते, जी तो धोने ने धवा लो, एक बार कहा लो चाहे सौ बार कहा लो, मेरे तो ना कपड़े धोने वाले काम वाली आऊगी, हुण तैनू लैके आंदा तू ही धोएगी, रख लो फिर काम वाली, हुण तो मेनू लैके आंदा है ना, तेरे बाली च पानी लगे तेरे हुण दो मरू मैं, इधर आ तू की हो गया बे, तू इनू कुट्टी जाना, ऐ किवें बेबे नूं चुप करके कह लै मैं कपड़े धोलूगी, चुप करने वाला नहीं मेरे तो हाथ चुके होगा, फिर मैं किड्डी क्या बड़ी गल है कपड़े की, तेन तो धोते कपड़े चाहिए ने, मैं तो दूगी तेरे कपड़े की गल है, थप्पड़ अज तो मुड़के मारी तेन, मैं दसा थप्पड़ छड़ मैं तो डांग भी मारूंगा, आए किवें मारेगा तू, आए मार के दिखा, आ मशीन ते हाथ ना ला दी जिहड़ी लैके आई है, फिर मेरी गल सुन लामा, चुप चाप इहनूं कह दे जे कपड़े ने धोते तो ठीक है, नहीं इहनूं देख लै लंबी पालूंगा इत्थे, मैनूं कोई शौक नहीं तेरी मशीन ते हाथ लाउण दा, पिंड भी हाथ नाल धोंदी सी ते उरे भी धोलूंगी, हां फिर पिंड धोंदी सी इत्थे कादों नहीं धोंदी तू, मेरी मर्जी नहीं धोंदी मैं, नौकरानी नहीं हैगी मैं, एक सूट हुंदा मेरा आपे मल के पालूंगी मैं, मेरे कपड़े कौन धोऊगा दस, भाई तो देखा तू तो हुण सानू भी बिच्ची कही जानी हैगी, मैं तो तेरी बथेरी हमदर्दी करदी हां, साडे कपड़े कौन धोऊगा, ना तेरी सिर ते चढ़ के बोलूगी इहनूं बाद च पता लगूगा, मेरा दिमाग जे ना खराब करो, एक बारी कहता ना नहीं धोते आंदे तां नहीं धोते आंदे, ऐं तां किवें नहीं धोंदी, मां मेरी गल सुन ला, चुप चाप कम करन ला दे, नहीं इहनूं डक्कर दूं हुण मैं, ਕਾਹਦੇ ਪਿੱਛੇ ਡੱਕਰਨੀ ਹੈ ਕਿਉਂ ਡੱਕਰਨੀ ਹੈ, ਚੱਲ ਕੋਈ ਨਾ ਤੂੰ ਵੀ ਮਾੜਾ ਮੋਟਾ ਠੰਡਾ ਸੀ ਲੈ ਰਿਹਾ ਕਰ, ਠੰਡਾ ਲਿਆ ਗਿਆ ਇਹਦਾ ਪੈਣੀ ਆ, ਤਾਂ ਹੱਥ ਚੱਕਿਆ ਡਾਂਗਾ ਚੱਲਣੀ ਆ ਉਰੇ, ਬੇ ਮਾਰੀਦਾ ਨਹੀਂ ਹੁੰਦਾ ਤੀਵੀਂ ਨੂੰ, ਕਹਿੰਦੇ ਹੁੰਦੇ ਨੇ ਜਿਹੀ ਜੀ ਕੰਧ ਕੁੱਟਲੀ ਹੋ ਜੀ ਤੀਵੀਂ ਕੁੱਟਲੀ, ਆਹੋ ਤਾਂ ਹੀ ਸਿੱਧੀਆਂ ਰਹਿੰਦੀਆਂ ਨੇ ਫਿਰ, ਸਿੱਧੀਆਂ ਰਹਿੰਦੀਆਂ ਨੇ, ਜਾ ਭੱਗ ਜਾ ਕਰ ਲੈ ਕੰਮ ਤੂੰ, ਤੂੰ ਕੱਪੜੇ ਧੋਤੇ ਮਿਲਣਗੇ ਤੈਨੂੰ ਕਿਵੇਂ ਮਰਜ਼ੀ ਧੋ ਦਈਏ, ਓ ਮਾਂ ਹੁਣ ਤੂੰ ਧਵਾ ਦੀ ਬਾਅਦ ਚੁੱਪ ਕਰਕੇ, ਤੈਨੂੰ ਪਹਿਲਾਂ ਕਹਿਤਾ ਧਵਾ ਦੂੰ, ਕਰਿਆ ਕੰਮ ਪੁੱਤ, ਹੋਰ ਬਾਪੂ ਚੰਬਲ ਦੀ ਸੀ, ਮੈਂ ਕਿਹਾ ਹਜੇ ਤਾਂ ਛੱਤਰੀ ਪੈਣੇ ਡਾਂਗਾ ਪੈਣੀ ਅੱਗੇ ਤਾਂ, ਵਧੀਆ ਕੀਤਾ ਵਧੀਆ ਕੀਤਾ, ਉਹ ਥੋੜ੍ਹਾ ਤੇਰੀ ਮਾਂ ਨੂੰ ਵੀ ਖਿੱਚ ਕੇ ਰੱਖਿਆ ਕਰ, ਉਹ ਵੀ ਥੋੜ੍ਹੀ ਜਿਹੀ ਬਾਹਲੀ ਹਿਮਾਇਤ ਕਰਦੀ ਹੈ ਉਹਦੀ, ਮੈਂ ਹਮ ਕਹਿਤਾ, ਮੈਂ ਕਿਹਾ ਜਿਹੜਾ ਤੂੰ ਸਿਰ ਚੜ ਕੇ ਬੋਲਦੀ ਹੈ ਨਾ ਮਾਂ, ਹਾਂ ਉਦੋਂ ਬਾਅਦ ਤੈਨੂੰ ਪਤਾ ਲੱਗੂ ਜਦੋਂ ਗਲ 'ਚ ਅੰਗੂਠਾ ਦੇ ਕੇ ਮਾਰ ਦੇਣੇ ਤੈਨੂੰ, ਹਾਂ ਉਹ ਬਣੀ ਫਿਰਦੀ ਆ ਨਾ ਆਪਦੇ ਆਪ ਨੂੰ ਬਹੁਤ ਵੱਡੀ, ਹੈਂ ਉਹਨੂੰ ਇਹ ਨਹੀਂ ਪਤਾ ਵੀ ਮੈਂ ਚਾਰ ਚੰਦੇ ਉੱਤੇ ਨਹੀਂ ਆ ਉਹਦੇ, ਕੋਈ ਗੱਲ ਨਹੀਂ ਬਾਪੂ ਜੀ, ਹਜੇ ਤਾਂ ਸ਼ੁਰੂਆਤ ਆ, ਦੇਖਿਓ ਦੇਖਿਓ ਬਣਦਾ ਕੀ ਆ ਹਜੇ, ਠੀਕ ਹੈ ਇਹ ਰੱਖੀ ਖਿੱਚ ਕੇ ਪੁੱਤ, ਅੱਕਦੇ ਫੱਟੇ ਪੁੱਤ, ਐਵੇਂ ਨਾ ਤੂੰ ਉਹਦੀ ਗੱਲ ਦਾ ਗੁੱਸਾ ਕਰਿਆ ਕਰ, ਉਹ ਤਾਂ ਅਜਿਹਾ ਜਿਹਾ ਹੈਗਾ ਹੈਗਾ, ਉਹ ਤਾਂ ਐਂ ਭੜਕਦਾ ਹੁੰਦਾ ਜਦੋਂ ਭੜਕਦਾ ਹੈਗਾ, ਮੰਮੀ ਜਦੋਂ ਦੀ ਮੈਂ ਆਈ ਹਾਂ ਉਹਨੇ ਕਦੇ ਵੀ ਮੇਰੇ 'ਤੇ ਹੱਥ ਨਹੀਂ ਚੁੱਕਿਆ, ਹੱਥ ਚੁੱਕਣ ਦੀ ਗੱਲ ਤਾਂ ਕਦੇ ਉਹਨੇ ਮੇਰੇ ਨਾਲ ਗੁੱਸੇ 'ਚ ਗੱਲ ਵੀ ਨਹੀਂ ਸੀ ਕੀਤੀ, ਮੈਨੂੰ ਸਾਰਾ ਪਤਾ ਹੈ ਉਹ ਗੁਲਾਬੋ ਦੀਆਂ ਕਰਾਮਾਤਾਂ ਨੇ, ਉਹਨੇ ਚੁਗਲੀਆਂ ਲਾਈਆਂ ਨੇ, ਉਹ ਭਰਦੀ ਹੈ ਕਰਨੇ ਦੇ, ਸਾਰਾ ਘਰ ਖਰਾਬ ਕਰ ਰੱਖਿਆ ਸੀ ਆਪਣਾ ਉਹਨੇ ਤਾਂ ਗੁਲਾਬੋ ਨੇ, ਪਤਾ ਨਹੀਂ ਕਿਉਂ ਬੈਤਲ ਆਪਣੇ ਬਾਦ ਪਏਗੀ, ਖੈੜੀ ਨਹੀਂ ਛੱਡਦੀ ਇਹਦਾ, ਖੈੜੀ ਨਹੀਂ ਛੱਡਦੀ, ਉਹ ਮੈਨੂੰ ਫਿਰ ਬੇਬੇ ਜਾਣਦੀ ਨਹੀਂ, ਭਾਜੀ ਤਾਂ ਉਹਦੀ ਹੁਣ ਮੈਂ ਦੁੱਗਣੀ ਕਰਕੇ ਮੋੜੂੰਗੀ, ਜੇ ਮੇਰੇ ਇੱਕ ਵਜੇ ਬਾਈ ਹੈ ਨਾ ਤਾਂ ਹੁਣ ਉਹਦੇ ਬੱਟੇ ਉਹਦੇ ਚਾਰ ਪੈਣਗੀਆਂ, ਅਸੀਂ ਬਣਨੀ ਚਾਹੀਦੇ ਸੀ ਉਹਦੇ ਨਾਲ ਤਾਂ, ਕੁਛ ਵੀ ਮਰਜ਼ੀ ਕਰੀਏ, ਪਰ ਉਹ ਕੀ ਜਾਣੂਗੀ ਵੀ ਉਹਦੇ ਘਰ ਦੇ ਵਿੱਚ ਮੈਂ ਇੰਨਾ ਕਲੇਸ਼ ਪਵਾ ਰੱਖਿਆ ਹੈਗਾ, ਕੋਈ ਨਾ ਮੈਂ ਕਰਦੀ ਹਾਂ ਬੇਬੇ ਨੂੰ ਫੋਨ,
कहूंगी बेबे ला के लुत्तिया मेनू इना कटवाया वरिंदर तो फिर वेखी ओ की हाल करू बेबे अई कर एदी मां नू फोन ला भी तेरी ती फिर ना कुछ करा रही हैगी ए तां निकल मुंह ही मेनू जिउण दिंदी कोई ना ये तां की कर लूगी जद ती तेरे नाल मैं खड़ी हाँ तू बेफिक्र रह कोई ना बेबे कर दी मैं मम्मी नू फोन अच्छा कोई नहीं इनू तो मैं दिनी हाँ पता है नी तू मेरे वरिंदर ने कुटे सिखाता है तेनू क्यों नहीं पता मेरी धी नू दड़क दड़क कुटता उन्हें फिर कुटिया उन्हें तू इनू कुटन लग गई मेरे को फोन आया सी कहीं मां जरूर गुलाबों ने सिखाया इनू होर इन्हें सिखाया को फोन नहीं इन्हें कड़ा उड़ के जाके कहे मैं तो कुछ भी नहीं किया मैनू नहीं कुछ मैनू भी पता थी ये तू कानू कुछ कहनी है ता होर ही खंभा दे डाल रे शर्मा मान ले वो भी तेरी धी है तेरी आप दी ये तो तेरे भरा दी है तू माड़ी मोटी भी नहीं शर्म मानता शर्म तो तेनू नहीं आती शर्म तो तेनू नहीं आती सानू तो आती है चाड़न ते तुलिया होया है तेनू क्यों नहीं बसदी चंगी लगती मेरी धी तो डक्का नहीं तोड़ती कम पिछे कुटे मेरी नू मेरी धी तो सरदार नहीं बन के रहूगी जे कम पिछे कुटे फेरी कुट खादी है कम का डक्का नहीं तोड़ती ओ ये उनू कहदी है करो बीबी कानू कलेश पाया देखी रोज का कम हो गया ताया जी चुप कर जो तू मैं कर लूं वरिंदर नाल गल बस अच्छा तेरी गल मान लूं तू ही कटवाती तू ही बचा देंगी तेरी तो मानदा ना ओ आ गए ना सच्चाई मुंह ते ताया जी मेरा मतलब वो नहीं सीगा हाँ। मैं तो ता कहनी है भी चल मैं गल कर लूंगी कि इदा कुटणो ही हट जे ओ पुत ती ओ कम नहीं करदी असल च मैनू दींदा है जित्थों तक मेरा ख्याल है जे ओ कम नु हाथ नहीं लाउंदे ओ ता खा गई ओ कुट इहनू भेज दे नौकर नहीं बना के उहनां दे घरे ए कर लिया करूगी ओहनू लिया तलाक दे के तू पहला ओहनू उत्थे जाके पुछया ऐसे कम ते तुलिया होया मेरे कोल फोन आया मैं हुण तां गल कीती ओहदे नाल वी गल दा पता लग जू तूं उत्थे जाके पुछया ताया जी सियाणे तुसीं ते चुप कर जो की चुप कर जगे भाई मैं तो बहुत दुखी हो गई मैं इसे वास्ते नहीं इन्हें बड़ी किया मेरी धी की दुश्मन बन जी मैं तो सोचा सीगा भी जिमें मैं कहूँगी उमें मेरी गल मान लू पर यह तो कोई रिश्ता तोड़ दिंदी है किन्ने रिश्ते तोड़ते ने मैं की करा यदा तू साडा खेड़ा छड़ दे मैं तो हूँ रिश्ता तोड़े होना पहला तो तू ही तोड़ दी आई है फिर उन्हें कहा नहीं भी मेरे को सारी गल सच्चाई दसती ਬੀਬੀ ਫਿਰ ਉਹ ਤੇ ਮੈਂ ਦੱਸਣੀ ਸੀ ਤੁਸੀਂ ਹੁਣ ਸਵੇਰ ਦੀ ਉਹੀ ਗੱਲ ਫੜੀ ਬੈਠੇ ਹੋ ਹੁਣ ਜੇ ਵਰਿੰਦਰ ਉਹਨੂੰ ਕੁੱਟਦੇ ਇਹਦੇ ਵਿੱਚ ਵੀ ਮੇਰੀ ਗਲਤੀ ਕੱਢੀ ਜਾਂਦੇ ਹੋ ਉਹ ਐਡੀ ਦੂਰ ਬੈਠਾ ਮੈਂ ਐਡੀ ਦੂਰ ਬੈਠੀ ਮੈਂ ਉਹਨੂੰ ਕਿਵੇਂ ਫੋਨ ਕਰਤਾ ਨਾਲੇ ਮੇਰੇ ਕੋਲ ਤਾਂ ਨੰਬਰ ਵੀ ਨਹੀਂ ਨੰਬਰ ਤਾਂ ਨੰਬਰ ਫੋਨ ਵੀ ਨਹੀਂ ਇਹਦੇ ਕੋਲੇ ਵੀ ਫੋਨ ਤੇਰੇ ਵਾਲਾ ਤੇਰੇ ਵਾਲਾ ਮੇਰਾ ਮੇਰੇ ਮੇਰੇ ਕੋਲੇ ਰਹਿੰਦਾ ਫੋਨ ਕੋਲੇ ਰਹਿੰਦਾ ਉਹਦਾ ਨੇ ਗੱਲ ਕਰਾ ਦਿੰਦਾ ਜਿਵੇਂ ਤਿਆਰ ਕਰਕੇ ਲਿਆਇਆ ਸੀ ਕੁੜੀ ਨੂੰ ਉਵੇਂ ਗੱਲ ਕਰਨਾ ਜਿਵੇਂ ਜਵਾਬ ਦਵਾਇਆਗਾ ਤੇਰਾ ਹੱਥ ਹੈ ਵਿੱਚ ਤੂੰ ਕੀ ਚਾਹੁੰਦੀ ਆ ਹੁਣ ਹੁਣ ਕੀ ਚਾਹੁੰਦੀ ਆ ਘਰ ਕਿਹੜੇ ਪਾਸੋਂ ਕਿਹੜੇ ਪਾਸੋਂ ਇਹਦਾ ਫਾਹਾ ਵੱਢ ਕਿਤੇ ਆ ਚਾਹੁੰਦੀ ਆ ਮੈਂ ਤਾਂ ਘਰ ਬਰਬਾਦ ਕਰਤਾ ਤਾਂ ਜੇ ਇਹਦਾ ਇਰਾਦਾ ਹੋਊਗਾ ਨਾ ਮੈਂ ਵਰਿੰਦਰ ਦੇ ਵਗ ਜੂ ਇਹ ਨਹੀਂ ਮੈਂ ਕਦੇ ਵੀ ਹੋਣ ਦਿੰਦੀ ਉੱਥੇ ਮੇਰੀ ਧੀ ਰਹੂਗੀ ਪ੍ਰੀਤ ਤੇ ਉਹੀ ਰਹੂਗੀ ਇਹਨੂੰ ਨਹੀਂ ਮੈਂ ਰਹਿਣ ਦਿੰਦੀ ਤੂੰ ਸਾਡਾ ਘਰ ਪੱਟ ਕੇ ਰੱਖ ਮੇਰਾ ਵੀ ਇੱਕ ਫੈਸਲਾ ਕੰਨ ਖੋਲ ਕੇ ਸੁਣ ਲੈ ਇਹ ਆਸ ਨਾ ਤੱਕੇ ਉਹਦੇ ਘਰ ਦੀ ਵੀ ਮੈਂ ਵਰਿੰਦਰ ਦੇ ਘਰੇ ਵਗ ਜੂਗੀ ਤੇ ਮੈਂ ਗੱਲ ਕਦੇ ਵੀ ਨਹੀਂ ਹੋਣ ਦਿੰਦੀ ਤੂੰ ਕਦੋਂ ਹੋਣ ਦਿੰਨੀ ਐ ਤੇ ਰੌਲੀ ਨਾ ਮੁੱਕ ਜੇ ਜੇ ਤੂੰ ਗੱਲ ਹੋਣ ਦੇ ਦੇ ਜਾ ਜਾ ਤੂੰ ਤੋਤਾ ਲੱਗ ਤੂੰ ਨਹੀਂ ਗੱਲਾਂ ਹੋਣ ਦਿੰਦੀ ਹੈਗਾ ਹਾਂ ਸਾਡੇ ਮਗਰ ਪੈ ਗਈ ਇੱਕ ਦਿਹਾੜੀ ਸਮਝ ਰੱਖਿਆਗਾ ਹਾਂ ਉਹਨਾਂ ਕੰਜਰਾਂ ਨੇ ਖੜਾ ਛਡਾ ਲਿਆ ਮੇਰੇ ਪੱਲੇ ਪਾਤੀ ਕਿੱਥੇ ਛਾਪਾ ਪਿਆਗਾ ਕਿੱਥੇ ਪਾਪ ਲੱਗੀ ਐ ਇਹ ਕੀ ਕਰਾਂ ਹੁਣ ਮੇਰੇ ਤਾਂ ਕੋਈ ਦਿਮਾਗ ਨੂੰ ਨਹੀਂ ਔੜਦੀ ਕਰਾਂ ਤਾਂ ਕਰਾਂ ਕੀ ਫੋਨ ਕਰਕੇ ਪੁੱਛਾਂ ਫੋਨ ਨੂੰ ਤਾਂ ਰਹਿਣ ਦਿੰਦੀ ਹੈਗੀ ਮੈਂ ਤਾਂ ਕਹਿੰਦੀ ਹਾਂ ਮੈਂ ਉੱਥੇ ਜਾਵਾਂ ਉਹਦੇ ਮਾਂ ਪਿਓ ਨਾਲ ਗੱਲ ਕਰਾਂ ਅਸੀਂ ਤਾਂ ਮੇਰੀ ਧੀ ਨੂੰ ਮਾਰ ਦੂਗਾ ਉਹ ਉਹਨੂੰ ਤਾਂ ਮੂੰਹ ਪੈ ਜਾਊਗਾ ਉਹਨੂੰ ਬਹਾਨਾ ਮਿਲ ਜੂਗਾ ਉਹਨੂੰ ਛੱਡਣ ਦਾ ਅਤੇ ਇਹਨੂੰ ਮੌਕਾ ਮਿਲ ਜੂਗਾ ਜਾਣ ਦਾ ਇਹ ਗੱਲ ਨਹੀਂ ਬਣਦੀ ਮੈਂ ਤਾਂ ਉਹਨਾਂ ਨੂੰ ਉੱਥੇ ਸਿੱਧੇ ਕਰਕੇ ਆਵਾਂ ਅਤੇ ਮੇਰੀ ਧੀ ਇੱਥੇ ਰਹੂਗੀ ਅਤੇ ਨਾਲੇ ਕੰਮ ਵੀ ਨਹੀਂ ਕਰਦੀ ਆਹੀ ਕਹਾਣੀ ਲੋਟ ਆਊਗੀ ਜੇ ਨਾ ਇਹ ਲੋਟ ਆਏ ਤੇ ਫਿਰ ਜਿਵੇਂ ਇਹਨੂੰ ਇਹਦੇ ਨਾਲ ਕੀਤੀ ਸੀ ਚਾਰ ਮਸਟੰਡੇ ਲਿਆ ਕੇ ਫਿਰ ਉਵੇਂ ਕਰਾਉਂਗੀ ਉਹਦੇ ਨਾਲ ਹਰਾਮ ਜਾਦੇ ਨਾਲ ਮੇਰੀ ਧੀ ਨੂੰ ਕੁੱਟਣ ਲੱਗ ਗਿਆ ਮੇਰਾ ਕਾਲਜਾ ਮੱਚ ਗਿਆ
की करा मैं। चल मैं जानी हाँ हूँ, मैं जाके आनी हाँ। एक मिनट आ दो रह गई ना चीर दूगी, बढ़ के बह गई अंदर, शर्मी नहीं मानती। चल मना जा ही सरूगा, देखनी है कुड़ी का हाल चाल बेचारी ना, खबरा की बीती होनी की ना, उत्थे कड़ा किसी ने छड़ाया। मैं पैसे चक ला। करतूत खंडेगी, आखन गे लोक जह जी मां ओह जी धी। माड़ी मोटी शर्म मन लै, ओ भी तेरी धी है, तेन जमा दुख नहीं आउंदा, तेन जमा। ओ तेरी पढ़ाई हुई है, उन्हें कम नू हाथ नहीं लाया, मैनू पता है। ओ ता मतेर दी है, तू ना जा उथे रहन दे। आ जानी है लाला जोर जाके हटू करके आउंदी उन्हां नू सिद्धे। चंगा बाली कलैणी है, बाली कलैणी है, खंड्या उकर तू ते नहीं हरदी। सत श्री अकाल भैन जी। ਤੁਸੀਂ ਹਜੇ ਮੈਥੋਂ ਪੁੱਛਦੇ ਹੋ ਵੀ ਮੈਂ ਕਿਵੇਂ ਆਈ ਹਾਂਗੀ? ਮੈਨੂੰ ਪ੍ਰੀਤ ਨੇ ਫੋਨ ਕੀਤਾ ਸੀ, ਕਹਿੰਦੀ ਮਾਂ ਮੈਨੂੰ ਬਾਲਾ ਕੁੱਟਿਆ ਵਰਿੰਦਰ ਨੇ, ਤੁਸੀਂ ਕਿਉਂ ਕਟਵਾਤਾ? ਭੈਣ ਜੀ ਦੇਖ ਮੇਰੀ ਗੱਲ ਸੁਣ ਲਾ, ਵਰਿੰਦਰ ਤਾਂ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ ਪਿਆ, ਜਦੋਂ ਬੋਲਦਾ ਮੈਨੂੰ ਵੀ ਭੱਜ ਭਾਜੀ ਬੋਲਦਾ। ਮੈਂ ਕੀ ਕਰਾਂ, ਦਿਮਾਗ ਸੈੱਟ ਕਰਨ ਵਾਲਾ ਗਾ, ਕਰਿਆ ਨਹੀਂ ਕਿਸੇ ਨੇ, ਚਮੜਾ ਰੱਖਿਆ। ਚਮੜਾ ਆਉਂਦੀ ਮੈਂ ਕਦੋਂ ਭੈਣ ਜੀ? ਮੈਂ ਥੋੜ੍ਹੀ ਕੁੱਤੇ ਖਾਣੀ ਕਰੀ ਆ ਉਹਦੇ ਨਾਲ, ਮੈਂ ਥੱਪੜ ਮਾਰਨ ਤੱਕ ਗਈ ਹਾਂ ਵਰਿੰਦਰ ਦੇ ਵੀ ਤੂੰ ਇਹ ਕੁੜੀ ਦੇ ਹੱਥ ਕਿਵੇਂ ਲਾਇਆ ਗਾ, ਕੀ ਕੱਪੜਿਆਂ ਦੀ ਗੱਲ ਹੈ। ਮੈਂ ਕਿਹਾ ਭਾਈ ਮੈਂ ਧੋ ਦਿਆ ਕਰੂੰਗੀ, ਹੈਂ ਇਹ ਤਾਂ ਮੇਰੀ ਕੁੜੀ ਨੂੰ ਮਾਰ ਦੂਗਾ ਐ ਤਾਂ। ਨਹੀਂ ਭੈਣ ਜੀ, ਐ ਕਿ ਮੈਂ ਹੁਣ ਦਿੰਦੀ? ਕੋਈ ਨਾ ਭੈਣ ਜੀ, ਤੁਸੀਂ ਘਬਰਾਓ ਨਾ, ਮੈਂ ਵਰਿੰਦਰ ਨੂੰ ਹੁਣੀ ਸਾਦੀਆਂ ਦੇਖ, ਐ ਕਿ ਮੈਂ ਮਾਰ ਦੂਗਾ। ਮੈਂ ਤੁਹਾਡੇ ਨਾਲ ਵਰਿੰਦਰ ਆ ਭਾਈ, ਇੱਧਰ ਕਰ ਗੱਲ ਹੁਣ। ਹਾਂ ਦੱਸੋ। ਦੱਸਣਾ ਕੀ ਆ, ਕਰ ਲੈ ਜਿਹੜਾ ਤੂੰ ਤੱਪੜ ਤਾਂ ਕਰਿਆ। ਕੁੱਟਿਆਗਾ ਉਹ ਆਂਟੀ? ਹਾਂ ਪੁੱਤ ਆ ਗਈ। ਕੁੱਟਿਆ ਨਹੀਂ ਹਜੇ, ਹਜੇ ਤਾਂ ਕੁੱਟਣਾ ਇਹਨੂੰ ਚੰਗੀ ਤਰ੍ਹਾਂ। ਅੱਛਾ, ਚੰਗੀ ਤਰ੍ਹਾਂ ਕੁੱਟਣਾ ਹਜੇ ਵੀ? ਜੀ ਵੀ ਬੱਸ ਤੇ ਰੱਖ ਲੈ, ਚੰਗੀ ਤਰ੍ਹਾਂ ਕਹਿੰਦਾ ਕੁੱਟਣਾ ਹੈਗਾ। ਨਾ ਜੀ ਬਸ ਚ ਰੱਖਣ ਨੂੰ ਮੈਂ ਕੀ ਗਲਤ ਕਿਹਾ ਹੈ, ਸਹੀ ਗੱਲ ਤਾਂ ਸਹੀ ਹੈ, ਜਦੋਂ ਕੰਮ ਨਹੀਂ ਕਰੂਗੀ ਅਸੀਂ ਪੈਣਗੀਆਂ ਇਹਦੇ। ਦੇ ਤੈਂ ਸਾਡੇ ਕੰਮਾਂ ਤੋਂ ਕੀ ਲੈਣ, ਤਾਂ ਮੋਦੇ ਦੀ ਅੱਖ ਲਾ ਕੇ ਦੇਖ, ਇਹ ਤੋਂ ਬਾਅਦ ਮੇਰੀ ਧੀ ਦੇ ਉਂਗਲ ਵੀ ਲਾ ਕੇ ਦੇਖ, ਨਾਲੇ ਮੇਰੀ ਧੀ ਇੱਥੇ ਰਹੂਗੀ, ਨਾਲੇ ਉਂਗਲ ਲਾ ਕੇ ਦੇਖੀ। ਬੇਬੇ ਮੈਂ ਪਹਿਲਾਂ ਉਂਗਲ ਛੱਡ ਹੱਥੀ ਲਾਇਆ ਸੀ, ਉਦੋਂ ਕੀ ਕਰ ਲਿਆ ਤੁਸੀਂ? ਹੁਣ ਲਾ ਤੂੰ ਫਿਰ ਮੇਰੇ ਸਾਹਮਣੇ ਲਾ। ਉਹ ਬੇਬੇ ਬੁੱਢੀ ਹੋ ਰਹੀ ਹੈ, ਕੀ ਫਾਇਦਾ, ਚੰਗੀ ਲੱਗਦੀ ਹੈ ਤੂੰ ਮੈਥੋਂ ਬੇਇੱਜ਼ਤੀ ਕਰਾਉਂਦੀ ਤੂੰ ਆਪਦੀ? ਅੱਛਾ ਮੈਂ ਬੇਇੱਜ਼ਤੀ ਨਾਲੇ, ਮੈਂ ਧੀ ਦਿੱਤੇ ਨਾਲੇ ਬੇਇੱਜ਼ਤੀ ਕਰਾਵਾਂ? ਜਿਹੜੀ ਤੂੰ ਅੱਖ ਰੱਖ ਰੱਖੀ ਹੈ ਨਾ, ਇਹ ਨਹੀਂ ਤੇਰੀ ਕਦੇ ਵੀ ਹੁੰਦੀ ਗੱਲ ਪੂਰੀ। ਤੇਰੀ ਮਾਂ ਹੈ ਨਾਲੇ ਇਹ, ਐ ਨਾ ਤੂੰ ਇਹਦੇ ਮੂਹਰੇ ਜਵਾਨ ਲੜਾ। ਤੈਨੂੰ ਜਿਹੜਾ ਸਿਖਾਇਆ ਗਿਆ ਨਾ, ਤੂੰ ਕਿਸੇ ਦੇ ਸਿੱਖੇ ਤੋਂ ਕੁੱਟਿਆ ਕੁੜੀ ਨੂੰ। ਸਿਖਾਇਆ ਦਾ ਕੀ ਮਤਲਬ, ਕਿਹਨੇ ਸਿਖਾਇਆ ਮੈਨੂੰ? ਮੈਨੂੰ ਪਤਾ ਜਿਹੜੇ ਨੇ ਸਿਖਾਇਆ। ਕਿਹਨੇ ਸਿਖਾਇਆ ਨਾ ਦੱਸੋ ਫਿਰ। ਤੈਨੂੰ ਗੁਲਾਬੋ ਨੇ ਕਿਹਾ ਵੀ ਇਹਨੂੰ ਕੁੱਟਿਆ ਕਰ, ਆਪ ਹੀ ਜਾਊਗੀ। ਗੁਲਾਬੋ ਪਿੰਡ ਬੈਠੀ ਆ, 4 ਦਿਨ ਹੋ ਗਏ, ਉਹਨੇ ਕਿਵੇਂ ਸਿਖਾਤਾ ਮੈਨੂੰ? ਉਹ ਆਪ ਮੰਨੀ ਆ ਮੇਰੇ ਕੋਲੇ। ਉਹ ਬੇਬੇ ਟੱਕੀ ਰਹਿ, ਕਹਿੰਦੀ ਮੇਰੇ ਆਖੇ ਟਿਕ ਜੂਗਾ। ਭੈਣ ਜੀ ਪਾਠ ਕੀ ਸਾਰੇ ਗੁਲਾਬੋ ਪਵਾਉਂਦੀ ਆ, ਇਹ ਸਿਰਫ ਗੁਲਾਬੋ ਦੇ ਮਗਰ ਲੱਗ ਜੋ ਕਰਦਾ। ਤੂੰ ਵੀ ਇਹਨਾਂ ਦੀਆਂ ਗੱਲਾਂ ਚ ਆ ਜਾ, ਗੱਲਾਂ ਤਾਂ ਇਹ ਬੇਬੇ ਬੋਲਦੀ ਹੈਗੀ। ਉਹ ਭੈਣ ਜੀ ਆਪ ਮੰਨੀ ਆ, ਫਿਰ ਮੈਂ ਕਹਿ ਫੋਨ ਕਰ ਦਿੰਨੀ ਆ ਉਹਨੂੰ, ਮੇਰੇ ਆਖੇ ਲੱਗਦਾ ਉਹਨੇ ਆਪ ਕਿਹਾਗਾ। ਹਾਂ ਫਿਰ ਕਿਹਾ, ਉਹਦੇ ਆਖੇ ਲੱਗੂਗਾ, ਰੋਕ ਕੇ ਦਿਖਾ ਦੋ ਨਾਲੇ ਤੁਸੀਂ। ਜਿਹੜੀ ਤੂੰ ਝਾਕ ਕਰਦਾ ਨਾ ਗੁਲਾਬੋ ਦੀ, ਇਹ ਕਦੇ ਵੀ ਨਹੀਂ ਹੋਣ ਦਿੰਦੀ ਮੈਂ। ਬੇਬੇ ਮੈਂ ਤੇਰੀ ਨਾ ਲਿਹਾਜ਼ ਕਰਦਾ ਵੀ ਤੂੰ ਮੈਥੋਂ ਵੱਡੀ ਆ। ਤੇਰੇ ਪਿਓ ਨੂੰ ਬੁਲਾ, ਅੱਜ ਮੈਂ ਉਸੇ ਨਾਲ ਹੀ ਗੱਲ ਕਰਕੇ ਜਾਉਂ, ਉਹਦੀ ਪੱਟਦੀ ਆ ਦਾੜੀ। ਇਹ ਮੇਰੀ ਗੱਲ ਸੁਣ ਲੈ, ਨਾ ਤਾਂ ਪਿਓ ਪੱਟ, ਬੋਲਣ ਦੀ ਅਕਲ ਦੇਖ ਲੈ, ਦਾੜੀ ਪੱਟਦੀ ਆ ਤੇ ਹੋਰ ਫਿਰ ਕੀ ਕਹੋਗੀ? ਮੇਰੀ ਗੱਲ ਸੁਣ ਲੈ, ਜੇ ਬਾਪੂ ਆ ਗਿਆ ਨਾ ਚੰਗੀ ਤਰ੍ਹਾਂ, ਨਾਲੇ ਤੁਹਾਨੂੰ ਦੱਖੂ ਦਾਣੇ ਦੇਊਗਾ, ਨਾਲੇ ਕੱਢੂ ਇੱਥੋਂ ਚੰਗੀ ਤਰ੍ਹਾਂ। ਕੋਈ ਨਹੀਂ ਦੇਖ ਲੂੰਗੀ ਮੈਂ ਤੇਰੇ ਬਾਪੂ ਨੂੰ ਵੀ, ਹੈਗੀ ਇੰਨੀ ਕੁ ਮੇਰੇ ਤਾਂ ਪਾਵਰ। ਆਉਂਦੇ ਹੋਣਗੇ ਬਾਪੂ ਜੀ, ਕੋਈ ਨਾ ਕਰ ਲਿਓ ਗੱਲ ਜਿਹੜੀ ਕਰਨੀ ਉਹਨਾਂ ਨਾਲ। ਕਰੂੰਗੀ, ਮੈਂ ਕੀ ਡਰਦੀ ਹਾਂ, ਹੈਗੀ ਇੰਨੀ ਕੁ ਤਾਂ ਮੇਰੇ 'ਚ ਪਾਵਰ। ਲਾ ਆ ਗਿਆ ਬੋੜਾ ਥਲੇ ਤਾਂਸ ਕੁੱਟ ਕੇ, ਵਿਹਲਾ ਆ ਜਾਣ ਦੇ, ਮੈਂ ਕਿਹੜਾ ਡਰਦੀ ਹਾਂ। ਕੀ ਗੱਲ ਹੈ, ਤਬੀਅਤ ਪਾਈ ਬੈਠੀ ਹੈ? ਤਪਾ ਨਾ ਮੈਂ ਆ ਕਰ ਲੈ ਦੇ ਨਾ ਗੱਲ, ਆ ਹੀ ਬੈਠੀ ਆ। ਹਾਂ ਹਾਂ ਦੱਸ ਕੀ ਗੱਲ ਹੋ ਗਈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਮੇਰੀ ਕੁੜੀ ਕੁੱਟੀ ਤੇਰੇ ਮੁੰਡੇ ਨੇ? ਉਦੋਂ ਕੰਮ ਹੀ ਕੁੱਟ ਖਾਣ ਵਾਲੇ ਕਰਦੀ ਆ ਉਹ। ਅੱਛਾ ਹਾਂ, ਤੂੰ ਵੀ ਨਾਲ ਰਲਿਆ ਹੋਇਆ ਮੁੰਡੇ ਦੇ? ਕਿਉਂ ਮੁੰਡਾ ਮੇਰਾ ਦਾ ਨਾਲ ਨਿਰਾਲ ਨੂੰ ਵੀਰ ਜੀ। ਹਾਂ ਮਾੜੀ ਮੋਟੀ ਸੋਚ ਜੇ ਤੇਰੇ ਤੇ ਹੀ ਹੋਵੇ ਤੇ ਤੇਰੇ ਤੇ ਕਿ ਤੇਰੇ ਦਿਲ ਤੇ ਕੀ ਬੀਤੇ? ਅਸੀਂ ਸਿਖਾ ਕੇ ਨਹੀਂ ਭੇਜਦੇ ਕੁੜੀਆਂ ਨੂੰ, ਵੀ ਸਿਖਾ ਕੇ ਜਾ ਕੇ ਸਹੁਰਿਆਂ ਦੇ ਆਖੇ ਨਾ ਲੱਗੋ। ਚਾਹ ਦਾ ਕਹਦੀ ਚਾਹ ਨਹੀਂ ਬਣਾਉਂਦੀ, ਰੋਟੀ ਦਾ ਕਹਦੀ ਰੋਟੀ ਨਹੀਂ ਬਣਾਉਂਦੀ। ਹੈ ਜਿਹੜੀ ਤੁਹਾਡੀ ਰਾਏ ਆ ਨਾ ਪਿਓ ਪੁੱਤਾਂ ਦੀ, ਇਹ ਕਦੇ ਪਾਸ ਨਹੀਂ ਹੁੰਦੀ। ਤੈਨੂੰ ਪਾਸ ਕਰਕੇ ਦਿਖਾਵਾਂਗੇ। ਹਾਂ ਤੂੰ ਰੋਟੀ ਕਿੱਥੇ ਖਾ ਕੇ ਆਉਣੇ ਪਹਿਲੇ ਮੈਨੂੰ ਆ ਦੱਸ। ਤੂੰ ਤਾਂ ਜਾਣਾ
ਤੂੰ ਖੋਣੀ ਹੈ ਫਿਰ ਕੀ ਹੋ ਗਿਆ ਚਮੜਾਈ ਤਾਂ ਤੂੰ ਹੀ ਹੈ ਚੱਲ ਆਪਣੇ ਤੋਂ ਮੇਰੀ ਨੂੰ ਮੈਂ ਚਮੜਾਉਣ ਵਾਲੀ ਕੋਈ ਗੱਲ ਨਹੀਂ ਅਰੇ ਬੇਬੇ ਮੇਰੀ ਗੱਲ ਸੁਣ ਲੈ ਐਂ ਪੈਣੀਆਂ ਜੇ ਕੰਮ ਨਹੀਂ ਕਰੂਗਾ ਤੁਹਾਨੂੰ ਦੋ ਪੁੱਤਾਂ ਤੇ ਕਰ ਲਿਓ ਜਿਹੜਾ ਤੁਹਾਡੇ ਤੋਂ ਹੁੰਦਾ ਪਿਓ ਪੁੱਤਾਂ ਨੂੰ ਦੋਨਾਂ ਨੂੰ ਨਾ ਫਸਾਇਆ ਨਾ ਤੇ ਮੇਰਾ ਵੀ ਨਾਂ ਬਦਲ ਦਿਓ ਇਹਨੇ ਤਾਂ ਭੈਣ ਜੀ ਦੋਨੇ ਪਿਓ ਪੁੱਤਾਂ ਦੀ ਇੱਕੋ ਹੀ ਰਾਇਆ ਇਹ ਤਾਂ ਹੁਣ ਨੂੰ ਇਹਨੂੰ ਕਿਦੇ ਨੇ ਕੱਢ ਦਾਂਦੇ ਜੇ ਮੇਰੇ ਹੱਕ 'ਚ ਨਾ ਹੁੰਦੀ ਦੇਖ ਭੈਣ ਜੀ ਇਹ ਤਾਂ ਚੱਕੇ ਚਕਾਏ ਨੇ ਕੁੱਟੀ ਆ ਇਹਨੂੰ ਆਇਆ ਵੀ ਅੱਕੀ ਹੋਈ ਪ੍ਰੀਤ ਵਗ ਜੂ ਹਨਾ ਪ੍ਰੀਤ ਵੀ ਅੱਕੀ ਹੋਈ ਵਗ ਜੂਗੀ ਕੋਈ ਨਹੀਂ ਜਮਾ ਨਹੀਂ ਜਾਣ ਦਿੰਦੀ ਆਪਦੇ ਮੈਂ ਇੱਥੇ ਰੱਖੂ ਮੇਰੀ ਧੀ ਨੂੰ ਐਂ ਥੋੜ੍ਹਾ ਮੈਂ ਜਾਣ ਦਿੰਦੀ ਹਾਂ ਵਿਆਹ ਕੇ ਲਿਆਂਦੀ ਆ ਦੇਖ ਭੈਣ ਜੀ ਮੈਂ ਇੱਥੋਂ ਤਾਂ ਰੋਜ਼ ਕਟਵਾਈ ਨਹੀਂ ਜਾਂਦੀ ਮੇਰੀ ਧੀ ਅਤੇ ਮੈਂ ਬਹੁਤ ਔਖੀ ਹੋ ਰਹੀ ਹੈਗੀ ਮੈਨੂੰ ਪਤਾ ਹੈ ਕਿਵੇਂ ਮੇਰਾ ਢਿੱਡ ਔਖਾ ਹੋਇਆ ਜਦੋਂ ਮੈਨੂੰ ਇਹਨੇ ਫੋਨ ਕੀਤਾ ਚੱਲ ਕੋਈ ਨਾ ਭੈਣ ਜੀ ਤੂੰ ਦੇਖ ਮਨ ਥੋੜ੍ਹਾ ਨਾ ਕਰ ਜਦੋਂ ਮੈਂ ਖੜੀ ਹਾਂ ਇਹਦੇ ਨਾਲ ਹੁਣ ਇਦੋਂ ਪਹਿਲਾਂ ਜਿਹੜਾ ਕੋਈ ਥੱਪੜਤਾ ਹੋਲ ਇਹਨੇ ਕਰਤਾ ਦੇਖ ਮੈਂ ਬਥੇਰਾ ਕੁੱਤੇ ਖਾਣੇ ਉਸ ਕੰਜਰ ਨਾ ਕਰੀ ਹੈਗੀ ਇਦੋਂ ਮੁੜ ਕੇ ਇਹਦੇ ਕਨੀ ਝਾਕ ਕੇ ਦਿਖਾਉਣ ਪਿਓ ਪੁੱਤ ਨਾਲੇ ਬੇਬੇ ਮੈਂ ਇੰਨੀ ਕੱਚੀ ਥੋੜੀ ਨਾ ਵੀ ਇੱਕ ਨਦਰ ਤੱਕਾ ਕੇ ਉਹਨੂੰ ਤਲਾਕ ਦੇ ਦੂੰਗੀ ਨਾ ਪੁੱਤ ਤਲਾਕ ਨਹੀਂ ਦੇਣਾ ਜਾਣਾ ਨਹੀਂ ਇੱਥੇ ਜੇ ਤੇਰੇ ਦੁਬਾਰੇ ਮਾਰਿਆ ਨਾ ਫਿਰ ਮੈਨੂੰ ਫੋਨ ਕਰਦੀ ਫਿਰ ਮੈਂ ਚਾਰ ਬੰਦੇ ਲੈ ਕੇ ਆਉਂਗੀ ਐਂ ਕਿਵੇਂ ਬੇਬੇ ਪਹਿਲਾਂ ਹੀ ਚੱਕ ਗਏ ਹੱਥ ਹੁਣ ਲਾ ਕੇ ਦਿਖਾਵੇ ਹੱਥ ਮੇਰੇ ਡਾਂਗ ਚੱਕ ਲਈ ਬਰੋਬਰ ਪਹਿਲੀ ਧਰਦੀ ਉੱਠਣ ਜੋਗਾ ਨਾ ਛੱਡੀ ਚੱਲ ਕੋਈ ਨਾ ਭੈਣ ਜੀ ਤੁਸੀਂ ਫਿਕਰ ਨਾ ਕਰੋ ਦੇਖ ਤੁਸੀਂ ਆਪਣਾ ਚਾਹ ਪਾਣੀ ਪੀਓ ਤੇ ਚਾਹ ਪਾਣੀ ਮੈਂ ਕੁਛ ਨਹੀਂ ਪੀਂਦੀ ਚੱਲ ਸਤਿ ਸ਼੍ਰੀ ਅਕਾਲ ਚੰਗਾ ਸਤਿ ਸ਼੍ਰੀ ਅਕਾਲ ਮੈਂ ਜਾਣੀ ਹੈਗੀ ਤੂੰ ਕੋਈ ਫਿਕਰ ਨਾ ਕਰੀ ਬਸ ਤੂੰ ਦੱਸ ਤੇ ਪਹਿਲੇ ਚੱਕ ਲਈ ਡੰਗ ਪਹਿਲੇ ਧਰਦੀ ਜਿਹੜਾ ਉੱਥੇ ਚੱਕਣ ਜੋਗੇ ਨਾ ਰਹੇ ਤੂੰ ਵੀ ਉਹਦਾ ਧਿਆਨ ਰੱਖੀ ਗਲਾਬੋ ਦਾ ਉਹੀ ਕਰਾਉਂਦੀ ਆ ਕਾਰੇ ਜਿਹੜੇ ਕਰਾਉਂਦੀ ਆ ਉਹੀ ਸਿਖਾਉਂਦੀ ਆ ਵੀ ਉਸੇ ਨੇ ਕਿਹਾ ਮੰਨੀ ਆਵੋ ਮੇਰੇ ਕੋਲੇ ਉਸੇ ਜੀ ਕੁੱਤਨੀ ਨੂੰ ਗੋੜਾ ਦੇਈ ਜਾ ਕੇ ਸਮਾਰ ਕੇ ਹੁਣ ਦੇਖ ਲੈ ਡਰਦੇ ਦੋਏ ਭੱਜ ਗਏ ਇਹ ਨਾ ਪਿਓ ਪੁੱਤਾਂ ਦੀ ਇੱਕੋ ਗੱਲ ਹੈ ਤੈਨੂੰ ਮੈਂ ਕਹੀ ਨਹੀਂ ਹੁੰਦੀ ਆ ਇਹ ਇੱਕੋ ਹੀ ਰਸਾ ਚੱਲਦੇ ਨੇ ਦੋਨੇ ਜਾਣੇ ਆ ਦੇਖ ਲੈ ਚੌਰਾ ਕਹਿੰਦਾ ਮੈਨੂੰ ਰੋਟੀ ਨਹੀਂ ਫੜਾਉਂਦੀ ਮੈਨੂੰ ਚਾਹ ਨਹੀਂ ਫੜਾਉਂਦੀ ਜਦੋਂ ਨੇ ਪੱਕੀ ਪਕਾਈ ਰੋਟੀ ਮਿਲਦੀ ਆ ਕੱਪੜੇ ਧੋਤੇ ਮਿਲਦੇ ਨੇ ਇਹਨਾਂ ਦਾ ਕੋਈ ਮਤਲਬ ਹੀ ਨਹੀਂ ਸਗਾ ਤੇਰਾ ਪੱਖ ਤਾਂ ਕੀ ਕਰਨਾ ਸੀ ਚਰਚੇ ਤਾਂ ਗਲਾਬੋ ਦੇ ਕਰਦੇ ਨੇ ਤੇ ਰੋਟੀ ਇਹਨਾਂ ਦੇ ਮੂੰਹਾਂ 'ਚ ਮੈਂ ਪਾਵਾਂ ਪੁੱਤ ਨੀਵੀ ਨਾਲ ਹੀ ਹੁੰਦਾ ਸਾਰਾ ਕੁਛ ਜੇ ਤੇਰਾ ਸਾਰਾ ਨਿਮਕ ਚੱਲੂਗਾ ਤੇਰੇ ਨਾਲ ਪਿਆਰ ਨਾਲ ਚੱਲੂਗਾ ਤਾਂ ਕੱਪੜੇ ਵੀ ਧੋਵੇਂਗੀ ਭਾਈ ਰੋਟੀ ਵੀ ਫੜਾਵੇਂਗੀ ਇਹ ਕੀ ਗੱਲ ਆ ਹੁਣ ਮੈਨੂੰ ਵੀ ਤਾਂ ਤੂੰ ਰੋਟੀ ਚਾਹ ਫੜਾਉਣੀ ਹੋਈ ਆ ਆਹੋ ਮੈਂ ਨਾ ਤੈਨੂੰ ਕਹਿਤਾ ਇਹ ਤਾਂ ਚੰਬੜਿਆ ਹੋਇਆਗਾ ਪਿਓ ਪੁੱਤਾਂ ਨੂੰ ਇਹਨੂੰ ਨਾ ਵੀ ਪਤਾ ਨਹੀਂ ਆਪਾਂ ਕੁੱਟ ਲਓ ਮਾਰ ਲਓ ਆਈ ਨਿਕਲ ਜੂਗੀ ਪਰ ਤੈਨੂੰ ਧੀਏ ਮੈਂ ਇੱਥੇ ਰੱਖ ਕੇ ਦਿਖਾਉਂਗੀ ਜਿਵੇਂ ਮਰਜ਼ੀ ਕਰ ਲੈਣਾ ਇਹ ਕੋਈ ਨਾ ਬੇਬੇ ਚੰਬਲ ਤਾਂ ਫਿਰ ਤਾਰ ਦਾਂਗੇ ਇਹਨਾਂ ਦੀ ਹਾਂ ਚੱਲ ਕੋਈ ਨਾ ਪੁੱਤ ਕਰ ਲੈ ਮਾੜਾ ਮੋਟਾ ਕੰਮ ਧੰਦਾ ਵਗ ਜਾ ਤੂੰ ਵੀ ਕਿੱਥੇ ਚਿੱਤ ਭੈੜਾ ਕਰਿਆਗਾ ਕੰਜਰਾਂ ਨੇ ਬਥੇਰਾ ਖਾ ਕੰਜਰਾ ਨਾ ਤੂੰ ਕੁੱਟ ਨਾ ਤੂੰ ਕੁੱਟ ਮੱਲ ਮੱਲੀਆਂ 'ਚ ਚੱਕ ਗਏ ਤੇ ਜਵਾਕੜੀ 'ਤੇ ਇਹ ਕਿਸੇ ਦੀ ਧੀ ਨਹੀਂ ਹੈਗੀ ਹੈਲੋ ਕੁੱਕੜ ਵੀਰੇ ਤੂੰ ਕਿੱਥੇ ਹੈ ਪਹਿਲਾਂ ਮੇਰੀ ਗੱਲ ਸੁਣ ਤੈਨੂੰ ਪਤਾ ਹਫ਼ਤਾ ਹੋ ਗਿਆ ਤੈਨੂੰ ਲੱਭਦਿਆਂ ਨੂੰ ਤੂੰ ਕਿੱਥੇ ਗਿਆ ਸੀ ਇੱਕ ਵਾਰ ਫੋਨ ਵੀ ਨਹੀਂ ਕੀਤਾ ਸਾਰੇ ਟੱਬਰ ਨੂੰ ਚਿੰਤਾ ਲੱਗੀ ਪਈ ਹੈ ਬੇਬੇ ਬਾਪੂ ਪਤਾ ਕਿੰਨੇ ਉਦਾਸ ਸੀਗੇ ਹਾਂ ਦੱਸ ਵੀਰੇ ਉਹ ਗੱਲਾਂ ਤਾਂ ਠੀਕ ਨੇ ਇੱਕ ਵਾਰੀ ਫੋਨ ਕਰਕੇ ਤਾਂ ਦੱਸ ਦਿੰਦਾ ਤੈਨੂੰ ਪਤਾ ਸਾਰਾ ਟੱਬਰ ਕਿਵੇਂ ਦੁਖੀ ਹੋਇਆ ਪਿਆ ਅੱਛਾ ਵੀਰੇ ਹੁਣ ਕਿਵੇਂ ਆ ਕੋਈ ਨਾ ਵੀਰੇ ਕੋਈ ਨਾ ਪੈਸਿਆਂ ਦੇ ਕੀ ਆ ਪੈਸੇ ਤਾਂ ਹੋਰ ਵੀ ਬਣ ਜਾਣਗੇ ਤੂੰ ਇਹਦਾ ਧਿਆਨ ਰੱਖੀ ਵਿਚਾਰੇ ਦਾ ਹਾਂ ਚੱਲ ਬਾਪੂ ਨਾਲ ਤਾਂ ਗੱਲ ਕਰ ਲੈ ਠੀਕ ਹੈ ਪੱਕਾ ਲਾ ਲਈ ਨਹੀਂ ਫਿਰ ਮੈਂ ਲਾ ਲੂੰਗੀ ਠੀਕ ਹੈ ਵੀਰੇ ਨਾਲੇ ਇਹ ਨੰਬਰ ਕਿਹਦਾ ਫਿਰ ਚੰਗਾ ਹਾਂ ਹਾਂ ਵੀਰੇ ਮੈਂ ਹੁਣੇ ਦੱਸ ਦਿੰਦੀ ਹਾਂ ਠੀਕ ਹੈ ਓਹੋ ਤਾਇਆ ਹਾਂ ਪੁੱਤ ਬੀਬੀ ਉਰੇ ਆਓ ਛੇਤੀ ਕੀ ਗੱਲ ਹੈ ਬਾਲੀ ਖੁਸ਼ ਹੋਈ ਬੈਠੇ ਹੋ ਤੀ ਕੀ ਗੱਲ ਹੈ ਖੁਸ਼ਖਬਰੀ ਹੈ ਖੁਸ਼ਖਬਰੀ ਹੈ ਹਾਂ ਬੀਬੀ ਖੁਸ਼ਖਬਰੀ ਹੈ ਬੈਠ ਸ਼ੁਕਰ ਹੈ ਪਰਮਾਤਮਾ ਦਾ ਪਤਾ ਕਿਹਦਾ ਫੋਨ ਆਇਆ ਸੀ ਕਿਹਦਾ ਆ ਸਕਦਾ ਦੱਸੋ ਕਿਹਦਾ ਪੁੱਤ ਨਾ ਹਾਂ ਕਿਹਦਾ ਫੋਨ ਆ ਸਕਦਾ ਬਰਿੰਦਰ ਦਾ ਕੁੱਕੜ ਵੀਰੇ ਦਾ ਫੋਨ ਆ ਸੀ ਓਏ ਕੀ ਕਹਿੰਦਾ ਬੀਬੀ ਫੋਨ ਆਇਆ ਸੀ ਹਾਂ ਮੈਂ ਸਾਰਾ ਕੁਝ ਦੱਸਦੀ ਆ ਮੈਂ ਸਾਰਾ ਕੁਝ ਕਹਿਤਾ ਸੀ ਚਲੋ ਮੈਂ ਤਾਂ ਨਾ ਗਾਲਾਂ ਵੀ ਕੱਢਣ ਲੱਗੀ ਸੀ ਪਹਿਲਾਂ ਵੀਰੇ ਨੂੰ ਨਾ ਹੁਣ ਕਹਿੰਦਾ ਕੀ ਪੁੱਤਾ ਮੇਰੇ ਵੀ ਬਾਪੂ ਜੀ ਦਿਲ ਨੂੰ ਤਸੱਲੀ ਮਿਲ ਗਈ ਪਤਾ ਕੀ ਗੱਲ ਹੋਈ ਸੀ ਆਹਾ ਜੱਗੇ ਵੀਰੇ ਦਾ ਐਕਸੀਡੈਂਟ ਹੋ ਗਿਆ ਆਪਣੇ ਪਿੰਡ ਵਾਲੇ ਦਾ ਹਫ਼ਤਾ ਪਹਿਲਾਂ ਓਹੋ ਇਹ ਤਾਂ ਕੰਪਨੀ ਵਾਲਾ ਦਾ ਮਾਂ ਕਿਤੇ ਬਾਈ ਦਾ ਆ ਗਿਆ ਤੇ ਉਹ ਨਾ ਉਹਨੂੰ ਜਲੰਧਰ ਲੈ ਕੇ ਗਏ ਸੀਗੇ ਬਹੁਤ ਸੀਰੀਅਸ ਕੇਸ ਸੀ ਕਹਿੰਦਾ
हक ही डुब गए सोचा च भी पता नाले मेरी गल सुनो ਬਾਈ ਹੋਰਾਂ ਦਾ ਨਾ ਜਾਂਦੇ ਹੋਏ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਸੀ ਉਹਨਾਂ ਨੇ ਤਾਂ ਨਹੀਂ ਦੱਸਿਆ ਤੇ ਬਾਈ ਦਾ ਫੋਨ ਵੀ ਟੁੱਟ ਰੱਟ ਗਿਆ ਕਿਤੇ ਹਸਪਤਾਲ ਦੇ ਨੰਬਰ ਤੋਂ ਹੀ ਕੀਤਾ ਸੀ ਅੱਛਾ ਹਾਂ ਹੁਣ ਬਾਈ ਠੀਕ ਹੈ ਬਾਈ ਦੇ ਕੋਈ ਸੱਟ ਸੁੱਟ ਨਹੀਂ ਵੱਜੀ ਤੇ ਉਹ ਮੁੰਡਾ ਵਾਲਾ ਸੀਰੀਅਸ ਹੈ ਕੋਈ ਨਹੀਂ ਪੁੱਤ ਉਹ ਵੀ ਠੀਕ ਹੋ ਜੂ ਪਰ ਰੱਬ ਦਾ ਸ਼ੁਕਰ ਹੈ ਕਿੱਧਰ ਨੂੰ ਗੱਲਾਂ ਗਈਆਂ ਕਿੱਧਰ ਨੂੰ ਹੋ ਗਿਆ ਸ਼ੁਕਰ ਹੈ ਰੱਬਾ ਸ਼ੁਕਰ ਹੈ ਤੇਰਾ ਚੱਲ ਪਤਾ ਤਾਂ ਲੱਗ ਗਿਆ ਕੀਤੀ ਹਾਂ ਸ਼ੁਕਰ ਹੈ ਤੇ ਨਾਲੇ ਉਹ ਤਾਇਆ ਜੀ ਬਾਈ ਨੇ ਕਿਹਾ ਵੀ ਬਾਪੂ ਮੈਨੂੰ ਕੁਝ ਕਹੇ ਨਾ ਕਹਿੰਦਾ ਨਾ ਉਹ ਜਿਹੜੇ ਪੈਸੇ ਸੀਗੇ ਉਹ ਜਿਹੜਾ ਤੁਸੀਂ ਲੈ ਕੇ ਤੋਰਿਆ ਹੋਊਗਾ ਉਹਨੂੰ ਵੀ ਛੋਟੀ ਭੈਣ ਵਾਸਤੇ ਟੂਮ ਟਾਮ ਬਣਾ ਲਈ ਆਹੋ ਉਹ ਮੁੰਡੇ ਤੇ ਲੱਗ ਗਏ 5000 ਰੁਪਿਆ ਸੀ ਮੇਰੇ ਖਿਆਲ ਹੈ ਉਹਦੇ ਕੋਲ ਖਾਨੀ 5 ਕਿ ਸੀ 5 ਕਿ ਸੀਗਾ ਮੈਨੂੰ ਲੱਗਦਾ ਠੀਕ ਹੈ ਪੈਸਿਆਂ ਦਾ ਕੀ ਹੈ ਪੈਸੇ ਤਾਂ ਹੋਰ ਆ ਜਾਣਗੇ ਕੀ ਕਹਿੰਦਾ ਖਰਚ ਹੋ ਗਏ ਖਸਰੇ ਨਹੀਂ ਤਾਂ ਫੋਨ ਆ ਗਿਆ ਚੱਲ ਇਹੀ ਬਹੁਤ ਹੈ ਹਾਂ ਬਾਈ ਕਹਿੰਦਾ ਚੰਦਰਾ ਵਾਸਤੇ ਫੜਾਏ ਹੋਣਗੇ ਤੁਸੀਂ ਆਹੋ ਆਹੋ ਚੱਲ ਕੋਈ ਨੀ ਪੁੱਤ ਆਪਾਂ ਤਾਂ ਰੱਬ ਦਾ ਸ਼ੁਕਰ ਕਰਦੇ ਆ ਵੀ ਸੱਚੇ ਪਾਤਸ਼ਾਹ ਸਾਡਾ ਕੁੱਕੜ ਆ ਨਾ ਮੇਰੇ ਨਾਲ ਗੱਲ ਕਰਾਈ ਹਾਂ ਬੀਬੀ 5-10 ਮਿੰਟਾਂ ਨੂੰ ਫੋਨ ਆਊਗਾ ਰੱਖਿਓ ਖਿਆਲ ਤਾਇਆ ਜੀ ਕੋਈ ਨਹੀਂ ਪੁੱਤ ਚੰਗਾ ਪੁੱਤ ਜੇ ਆ ਗਿਆ ਨਹੀਂ ਫਿਰ ਆਪਾਂ ਲਾ ਲਾਂਗੇ ਇਧਰੋਂ ਨਾ ਹਸਪਤਾਲ ਦਾ ਨੰਬਰ ਹੈ ਆਪਣਾ ਨਹੀਂ ਚੱਕਣਾ ਕਿਸੇ ਨੇ ਅੱਛਾ ਤੂੰ ਖੁਸ਼ ਖਬਰ ਚੱਲ ਹੇ ਰੱਬਾ ਸ਼ੁਕਰ ਹੈ ਤੇਰਾ ਫੋਨ ਆ ਗਿਆ ਸ਼ੁਕਰ ਹੈ ਵਾਹਿਗੁਰੂ ਦਾ ਸ਼ੁਕਰ ਹੂੰ ਤਾਂ ਰੱਬ ਜੋ ਕਰਦਾ ਚੰਗੇ ਵਾਸਤੇ ਹੀ ਕਰਦਾ ਹਾਂ ਪੁੱਤ ਚੰਗੇ ਵਾਸਤੇ ਹੀ ਕਰਦਾ ਚਲੋ ਚੰਗਾ ਮੈਂ ਤਾਂ ਸੰਭਰਨ ਜਾਂਦੀ ਸੀ ਖੁਸ਼ ਖਬਰੀ ਹੁਣ ਹੋ ਗਈ ਵਧੀਆ ਸੰਭਰ ਲੈ ਮੈਂ ਵੀ ਕਰ ਲੈਣੀ ਆ ਲੈ ਦੇਖ ਲਾ ਮਨਾ ਆਪਾਂ ਕੀ ਸੋਚੀ ਜਾਂਦੇ ਸੀ ਤੇ ਗੱਲ ਕਿੱਧਰ ਨੂੰ ਗਈ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇੱਥੇ ਹੀ ਹੋਣਾ ਬਾਈ ਕਿਤੇ ਤੁਸੀਂ ਤਾਂ ਉਵੇਂ ਚਿੰਤਾ ਕਰੀ ਗਏ ਕੋਈ ਚੱਕ ਕੇ ਲਿਆ ਗਿਆ ਹੋਣਾ ਕੁਝ ਹੋ ਗਿਆ ਹੋਣਾ ਐ ਹੋ ਗਿਆ ਹੋਣਾ ਉਹ ਇੱਕ ਗੱਲ ਤਾਂ ਮੈਂ ਦੱਸਣਾ ਭੁੱਲ ਗਈ ਉੱਥੇ ਪੁਲਿਸ ਵਗ ਗਈ ਹਸਪਤਾਲ 'ਚ ਅੱਛਾ ਹਾਂ ਤਾਇਆ ਜੀ ਉਹ ਤਾਂ ਤੁਸੀਂ ਫੋਟੋ ਫੜਾ ਕੇ ਹੁਣੇ ਥਾਣੇ 'ਚ ਤਾਂ ਵਗ ਗਈ ਪੁਲਿਸ ਤਾਂ ਆਹੋ ਪੁੱਤ ਰਿਪੋਰਟ ਲਿਖਾਈ ਦਾ ਇਹ ਫਾਇਦਾ ਤਾਂ ਹੋਇਆ ਵੀ ਕਿਤੇ ਨਾ ਕਿਤੇ ਤਾਂ ਸੂਹ ਬੂ ਲੱਗੀ ਆਪਾਂ ਨੂੰ ਸਹੀ ਗੱਲ ਹੈ ਸ਼ੁਕਰ ਹੈ ਰੱਬ ਦਾ ਧੀਏ ਆਪਣਾ ਕੁੱਕੜ ਹੁਣ ਘਰੇ ਆਜੂ ਚੱਲ ਹਫ਼ਤੇ ਨੂੰ ਨਹੀਂ 10 ਦਿਨਾਂ ਨੂੰ ਆਜੂ ਹਾਂ ਬਾਪੂ ਜੀ ਮੈਂ ਤਾਂ ਕਹਿੰਦੀ ਤੁਸੀਂ ਵੀ ਜਾਇਓ ਪਤਾ ਲੈਣ ਠੀਕ ਹੈ ਪੁੱਤ ਮੈਂ ਜਾਊਂਗਾ ਅੱਜ ਤਾਂ ਨਹੀਂ ਜਾਇਆ ਜਾਣਾ ਕੱਲ ਨੂੰ ਮੈਂ ਲਾਜ਼ਮੀ ਜਾਊਂ ਪੁੱਤ ਪਤਾ ਕਰਕੇ ਉਹ ਨਾਲੇ ਮੇਰੇ ਕੁੱਕੜ ਨੂੰ ਮਿਲ ਕੇ ਉਹ ਨਾਲੇ ਹੋਗਾ ਪਤਾ ਲਿਓ ਧੀਏ ਚੰਗਾ ਤਾਇਆ ਜੀ ਫਿਰ ਮੈਂ ਵੀ ਝਾੜੂ ਲਾ ਹਾਂ ਕਰ ਲੈ ਕੰਮ ਮੇਰੀ ਧੀ ਸ਼ੁਕਰ ਹੈ ਰੱਬਾ ਤੇਰਾ ਸ਼ੁਕਰ ਹੈ ਮੈਨੂੰ ਪਿੰਡ 'ਚ ਕੰਮ ਹੈ ਥੋੜ੍ਹਾ ਜਿਹਾ ਕੋਈ ਮੈਂ ਉੱਥੇ ਜਾ ਕੇ ਆਉਣਾ ਤੇ ਰੋਟੀ ਪਕਾ ਕੇ ਰੱਖੀ ਆ ਕੇ ਰੋਟੀ ਖਾਊਂਗਾ ਕੋਈ ਨਾ ਤੈਨੂੰ ਰੋਟੀ ਪੱਕੀ ਮਿਲ ਜੂਗੀ ਕੰਮ ਕਿਹੜੇ ਨੇ ਮੈਨੂੰ ਪਤਾ ਤੂੰ ਤਾਂਸ ਕੁੱਟਣ ਜਾਂਦਾ ਵਗ ਜਾ ਬਸ ਤੇਰਾ ਤਾਂ ਉਹੀ ਗਿਆ ਚਾਰ ਰਿਹਾ ਜੀ ਤੇਰੀ ਤਾਂ ਰੋਟੀ ਉਦੋਂ ਪਕਾਈ ਨਾਲੇ ਕਿਉਂ ਕੋਈ ਤੈਨੂੰ ਤਾਂ ਰੋਟੀ ਚਾਹੀਦੀ ਹੈ ਚਾਹੇ ਮੈਂ ਪਕਾਵਾਂ ਚਾਹੇ ਉਹ ਪਕਾਵੇ ਬੇਬੇ ਕਿੰਨਾ ਕੁ ਟਾਈਮ ਤੂੰ ਆਪ ਆ ਕੇ ਦੇ ਜਾਏਂਗੀ ਹੁਣ ਵੀ ਸਿਖਾ ਦੇ ਕੁਝ ਕਰਨਾ ਬੇ ਕੋਈ ਨਾ ਕਾਹਨੂੰ ਘਬਰਾਉਣਾਗਾ ਸਾਰਿਆਂ ਬਰੋਨੇ ਕ ਰੋਟੀਆਂ ਪਕਾਉਣੀਆਂ ਨੇ ਜਿੰਨੇ ਦਰ ਮਾਇਆ ਗੱਲ ਕਹਿਤੀ ਜੇ ਤਾਂ ਰੋਟੀ ਹੋ ਪਾਉਗੀ ਤਾਂ ਖਾਊਂਗਾ ਨਹੀਂ ਜੇ ਤੂੰ ਭਾਈ ਮੈਂ ਨਹੀਂ ਰੋਟੀ ਖਾਂਦਾ ਲੈ ਦੇਖ ਲੈ ਤੇਰੀ ਇਹ ਕਿਹੜੀ ਹਿੰਟ ਹੈਗੀ ਹਰ ਇੱਕ ਗੱਲ ਤੇ ਤੂੰ ਆਪਣੀ ਹਿੰਟ ਪਕਾਉਣਾਗਾ ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈਗੀ ਨਹੀਂ ਹੈਗੀ ਉਹਨੂੰ ਕੰਮ ਕਰਨ ਲਾਉਣਾ ਮੈਂ ਪੂਰੇ ਬੇਲੀ ਬਿਠਾ ਰੱਖੀ ਐ ਰੋਟੀਆਂ ਪਾੜਦੀ ਰਹਿੰਦੀ ਐ ਸਾਰਾ ਦਿਨ ਉਹ ਜਾ ਬਗ ਜਾ ਕਰ ਲੈ ਕੰਮ ਕੀ ਕਰਦਾ ਰੋਟੀਆਂ ਤਾਂ ਪਤਾ ਉਹਨੂੰ ਜਾ ਕੇ ਪਿਓ ਪੁੱਤ ਦੇਖ ਲੈ ਕਿਵੇਂ ਚੜ ਚੜ ਆਉਂਦੇ ਨੇ ਪ੍ਰੀਤ ਤੇ ਪਤਾ ਨਹੀਂ ਕਿਉਂ ਇਹਨਾਂ ਨੇ ਦੱਦਾ ਤਾਂ ਰੱਖਿਆ ਹੈਗਾ ਮੈਨੂੰ ਤਾਂ ਬਾਲੇ ਬੁਰੇ ਲੱਗਦੇ ਨੇ ਵੀ ਸੁਣ ਤਾਂ ਰੋਟੀਆਂ ਚਾਹੀ ਚਾਹੀਦੇ ਨੇ ਚਾਹੇ ਮੈਂ ਪਕਾਵਾਂ ਚਾਹੇ ਉਹ ਪਕਾਵੇ ਸੂਸਾ ਢਿੱਡ ਭਰਦੀ ਹੋ ਕਾਸੇ ਨਾਲ ਗਮਾਂਡੀਆਂ ਤਾਂ ਨਹੀਂ ਜਾ ਕੇ ਖਾ ਕੇ ਆਉਂਦੇ ਕਿੱਥੇ ਤਾਂ ਪਾ ਰੱਖੇ ਇਹਨਾਂ ਨੇ